ਤੁਸੀਂ ਹੋਵੋਗੇ ਤੁਸੀਂ ਠੀਕ ਠਾਕ ਹੈ 27 ਨਵੰਬਰ ਨੂੰ ਇੰਡੀਅਨ ਹਾਈ ਕਮਿਸ਼ਨ ਦੇ ਬਾਹਰ ਤੇ ਅੱਜ ਜੇ ਅਸੀਂ ਗੱਲਬਾਤ ਕਰੀਏ ਇੱਕ ਬਹੁਤ ਵੱਡਾ ਖੁਲਾਸਾ ਹੋਇਆ ਆ ਮੀਡੀਆ ਦੇ ਸਾਹਮਣੇ ਤੇ ਸੋਸ਼ਲ ਮੀਡੀਆ ਤੇ ਵੀ ਕਾਫੀ ਉਸ ਦੀ ਚਰਚਾ ਹੋ ਰਿਹਾ ਇਸ ਟਾਈਮ ਸੋ ਅਸੀਂ ਚਾਹੁੰਦੇ ਸੀ ਕਿ ਅੱਜ ਦੇ ਸ਼ੋਅ ਵਿੱਚ ਅਸੀਂ ਦੋਨੋਂ ਚੀਜ਼ਾਂ ਬਾਰੇ ਗੱਲਬਾਤ ਕਰੀਏ ਸੋ ਇਸ ਸ਼ੋਅ ਦੇ ਵਿੱਚ ਜਿਹੜਾ ਗੈਦਰਿੰਗ ਹੋ ਰਿਹਾ ਜਿਹਦੇ ਬਾਰੇ ਮੈਂ ਪਹਿਲਾਂ ਵੀ ਗੱਲਬਾਤ ਕੀਤੀ ਆ ਅੱਜ ਕਿਰਨਜੀਤ ਕੌਰ ਪਹੁੰਚੇ ਹੋਏ ਆ ਸਟੂਡੀਓ ਦੇ ਵਿੱਚ ਇਸ ਤੇ ਗੱਲਬਾਤ ਕਰਨ ਲਈ ਸੋ ਪਹਿਲਾਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਆ ਤੇ ਫਿਰ ਅਸੀਂ ਗੱਲਬਾਤ ਕਰਦੇ ਆ ਇਸ ਖੁਲਾਸਾ ਬਾਰੇ ਤੇ ਜਿਹੜਾ ਗੈਦਰਿੰਗ ਹੋ ਰਿਹਾ ਆ ਇੰਡੀਅਨ ਹਾਈ ਕਮਿਸ਼ਨ ਦੇ ਬਾਹਰ ਉਸ ਤੇ ਅਸੀਂ ਗੱਲਬਾਤ ਕਰਦੇ ਆ ਸੋ ਪਹਿਲਾਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਆ ਸਤਿ ਸ਼੍ਰੀ ਅਕਾਲ ਸੋ ਥੈਂਕ ਯੂ ਤੁਸੀਂ ਅੱਜ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਆ ਸੋ ਕਿਰਨਜੀਤ ਕੌਰ ਤੁਸੀਂ ਥੋੜਾ ਬਹੁਤਾ ਦੱਸ ਸਕਦੇ ਆ ਸਾਨੂੰ ਖੋ ਫਾਰਮਰਸ ਬਾਰੇ ਸੋ ਤੁਸੀਂ ਇੱਕ ਆਰਗੇਨਾਈਜੇਸ਼ਨ ਰਨ ਕਰਦੇ ਆ ਜਸਟ ਥੋੜੇ ਵਰਡਸ ਦੇ ਵਿੱਚ ਤੁਸੀਂ ਦੱਸ ਸਕਦੇ ਆ ਕਿ ਇਹ ਕਾਹਦੇ ਬਾਰੇ ਆ ਹਾਂਜੀ ਅਸੀਂ ਕੋਰ ਫਾਰਮਰਸ ਜਾਂ ਅਸੀਂ ਕਈ ਸਲੀਪ ਆਊਟ ਕਰਨ ਲੱਗ ਪਏ ਸੀ ਮਈ ਤਰੀਕ ਫਿਰ ਜਦ ਤੱਕ ਅਸੀਂ ਹੁਣ 8 ਮਹੀਨੇ ਹੋ ਗਏ ਅਸੀਂ ਕਿਸਾਨ ਦਾ ਮੋਰਚਾ ਲੈ ਮੀਟਿੰਗ ਗਲੋਬਲੀ ਵੀ ਕਰਦੇ ਆ ਕੈਨੇਡਾ ਤੇ ਬਹੁਤ ਐਜੂਕੇਟਡ ਆ ਉੱਥੇ USA ਵਿੱਚ ਲੋਇਰ ਅਸੀਂ ਉਹਦੇ ਨਾਲ ਕਨੈਕਟ ਕੀਤੇ ਜਿਹੜੇ ਕਿਸਾਨ ਆ ਅਮਰੀਕਾ ਕੈਨੇਡਾ ਤੇ UK ਵਿੱਚ ਅਸੀਂ ਕਨੈਕਸ਼ਨ ਕੀਤਾ ਹੈ ਉਹਦੇ ਨਾਲ ਤੇ ਇੰਡੀਆ ਕਿਸਾਨ ਦੇ ਨਾਲ so basically ਤੁਸੀਂ what you've done is so all the farmers globally or people that are from a farming background you've connected them all is that right We've connected them and we have done meetings and encouraged them to basically help each other. So when in November 2020 250 million people stood the biggest protest in human history last year that wasn't just farmers and Indian farmers that was La Via Campesina global farming union they got involved and they helped all the unions in India to get involved that's how you ended up with 250 million people it wasn't all farmers it was the workers of India that united ਫਿਰ ਅਸੀਂ ਵੀ ਏਦਾਂ ਕਨੈਕਸ਼ਨ ਕਰਦੇ ਆ ਅਸੀਂ ਸਪੌਟਲਾਈਟ ਕਰਦੇ ਆ ਫਿਰ ਅਸੀਂ ਜਦ ਤੱਕ ਸਾਡੇ ਸਿਆਣੇ ਬੈਠੇ ਸੀ ਅਸੀਂ ਵੀ ਇੱਥੇ ਉਹਦੇ ਲਈ ਇਹਦਾ ਸੋਲੀਡੈਰਿਟੀ ਦੇਣੀ ਸੀ ਥੋੜੀ ਜਿਹੜੀ ਆਰਗੇਨਾਈਜੇਸ਼ਨ ਸੀ ਤੇ ਕਾਫੀ ਨੌਜਵਾਨ ਇਕੱਠੇ ਹੋ ਕੇ ਜੇ ਅਸੀਂ ਗੱਲਬਾਤ ਕਰੀ ਕਾਫੀ ਸਲੀਪ ਆਊਟਸ ਹੋਏ ਸੀ ਇੰਡੀਅਨ ਹਾਈ ਕਮਿਸ਼ਨ ਦੇ ਬਾਰੇ ਮੈਂ ਦੇਖਿਆ ਸ਼ਾਇਦ ਸਾਡੇ ਦਰਸ਼ਕ ਜਿਹੜੇ ਇਸ ਟਾਈਮ ਇਸ ਪ੍ਰੋਗਰਾਮ ਨੂੰ ਦੇਖ ਰਹੇ ਆ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਇੰਡੀਅਨ ਹਾਈ ਕਮਿਸ਼ਨ ਦੇ ਬਾਹਰ ਜਿਹੜੇ ਨੌਜਵਾਨ ਸੀ ਬੱਚੇ ਤੋਂ ਲੈ ਕੇ ਵੱਡੇ ਤੱਕ ਇੰਡੀਅਨ ਹਾਈ ਕਮਿਸ਼ਨ ਦੇ ਬਾਹਰ ਸੋ ਰਹੇ ਸੀ ਤਾਂ ਕਿ ਉਹ ਜਿਹੜੇ ਕਿਸਾਨ ਦਿੱਲੀ ਦੇ ਵਿੱਚ ਬੈਠੇ ਹੋਏ ਸੀ ਉਹਨਾਂ ਦਾ ਸਾਥ ਦੇਣ ਲਈ ਸੋ ਮੇਰੇ ਖਿਆਲ ਨਾਲ ਜੇ ਅਸੀਂ ਕਿਸਾਨ ਅੰਦੋਲਨ ਦੀ ਗੱਲਬਾਤ ਕਰੀਏ ਸਾਨੂੰ ਸਾਰਿਆਂ ਨੂੰ ਗਲੋਬਲੀ we've had a lot to learn from it so what would you like to say what do you think from the whole andolan what's the main thing that we've all got to learn people have the power if you unite if you come together and you are determined and you don't give up you will win and Guru Nanak Dev Ji's teachings about human rights right all the way 550 years ago it took on the tyrant Babur Ji and said to them I am going to fight your oppression it took so many years and then Guru Gobind Singh Ji had to fight with swords and we had to get the army out we are that blood ਉਹ ਸਾਡਾ ਖੂਨ ਆ ਜਿਹੜੇ ਚਾਰ ਸਾਹਿਬਜ਼ਾਦੇ ਆ so what has the morcha taught us it's taught us that this fight is very important ਅਸੀਂ ਕਲਯੁਗ ਵਿੱਚ ਹੈਗੇ ਆ ਇਹ ਸਾਡੀ ਸੇਵਾ ਆ ਇਹ ਬਹੁਤ ਜ਼ਰੂਰੀ ਗੱਲ ਆ and it hasn't finished ਇਹ ਕੰਮ ਹੈ ਨਾ ਸਿਰਫ ਸ਼ੁਰੂ ਹੋਇਆ ਜਦ ਗੁਰੂ ਨਾਨਕ ਦਾ ਗੁਰਪੁਰਬ ਆਇਆ ਸੀ ਉਹਦੇ ਕਿਰਪਾ ਦੇ ਨਾਲ ਇਸ ਗੱਲ ਹੈ ਨਾ ਇਹਦੇ ਨਾਲ ਸਾਨੂੰ એનર્ਜੀ ਵੀ ਮਿਲਿਆ ਪਰ ਅਸੀਂ ਜਿੱਤੇ ਨਹੀਂ ਹਜੇ ਬੈਟਲ ਜਿੱਤਿਆ ਆ ਪਰ ਇਹ ਜਿਹੜਾ ਵੋਰ ਆ ਬਹੁਤ ਵੱਡਾ ਆ ਐਂਡ ਅਸੀਂ ਸਾਰੇ ਸਾਨੂੰ ਬਹੁਤ ਖੁਸ਼ੀ ਹੋਣੀ ਚਾਹੀਦੀ ਆ ਪਰ ਸਾਡੇ ਕੋਲ ਬਹੁਤ ਕੰਮ ਆ ਹਜੇ ਤੱਕ look at the ਕਿਸਾਨਸ 28 commit suicide ਕਰਦੇ ਆ ਰੋਜ਼ in India government report ਉਹ ਤਾਂ farming bill ਤੋਂ ਪਹਿਲਾਂ ਕਹਿੰਦੇ ਸੀ so what are we going to do about that in Britain to a pint of milk cost 13p the supermarket pays the farmer the farmer in UK gets 13p it costs them 28p one dairy farmer a week in the UK kills themselves सिर्फ इंडिया दा farmer दी problem नहीं है कि that's why UK farmers were standing in solidarity as well and Canada Australia California which both I see in solidarity as well बिल्कुल जी ऐसी गलबात करी ਜਦੋਂ ਇਹ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਆਪਾਂ ਕਹਿ ਸਕਦੇ ਗਲੋਬਲੀ ਲੋਕੀ ਇੰਨੇ ਅਵੇਅਰ ਹੋਏ ਕਿ ਇੰਡੀਆ ਦੇ ਜਿਹੜੇ ਕਿਸਾਨ ਆ ਉਹਨਾਂ ਦੇ ਨਾਲ ਆਹ ਸਾਰਾ ਕੁਝ ਹੋ ਰਿਹਾ ਜੇ ਅਸੀਂ ਗੱਲਬਾਤ
ਗੱਲਬਾਤ ਕਰੀਏ ਵੱਡੇ ਸਟਾਰਸ ਤੋਂ ਲੈ ਕੇ ਐਕਟਰਸ ਤੱਕ ਵੱਖ-ਵੱਖ ਲੋਕੀ ਜਿਹੜੇ ਕਲਾਈਮੇਟ ਐਕਟਿਵਿਸਟ ਵੀ ਹੈਗੇ ਸੀ, ਵੱਖ-ਵੱਖ ਲੋਕੀ ਕਿਸਾਨਾਂ ਦੇ ਹੱਕ ਵਿੱਚ ਬੋਲੇ। ਸੋ ਮੈਂ ਜ਼ਰੂਰ ਕਹੂੰਗੀ ਕਿ ਇਹ ਜਿਹੜੀ ਹੋਲ ਜੇ ਆਪਾਂ ਅੰਦੋਲਨ ਬਾਰੇ ਗੱਲਬਾਤ ਕਰੀਏ, ਇੱਥੇ ਸਾਨੂੰ ਸਾਰਿਆਂ ਨੂੰ ਇਹ ਸਿੱਖਣ ਨੂੰ ਮਿਲਿਆ ਕਿ ਜਿਹੜੇ ਭਾਰਤ ਜਿਹੜੇ ਲੋਕੀ ਆ, ਜਾਂ ਜੇ ਅਸੀਂ ਖਾਸ ਕਰ ਪੰਜਾਬੀਆਂ ਦੀ ਗੱਲ ਕਰੀਏ, ਜਿਹੜੇ ਸਾਰੇ ਪੰਜਾਬੀ ਜਿਹੜੇ ਵੱਖ-ਵੱਖ ਦੇਸ਼ਾਂ ਦੇ ਵਿੱਚ ਬੈਠੇ ਹੋਏ ਆ, ਹਜੇ ਵੀ ਉਹ ਪੰਜਾਬ ਦੇ ਨਾਲ ਕਨੈਕਟਡ ਹੋਏ ਆ। ਜੋ ਵੀ ਪੰਜਾਬ ਵਿੱਚ ਹੋ ਰਿਹਾ ਆ, ਉਹ ਹਜੇ ਵੀ ਉਹਨਾਂ ਨੂੰ ਉਹ ਗੱਲਾਂ ਦਾ ਦਰਦ ਹੈਗਾ ਆ। ਕਿਉਂਕਿ ਜੇ ਅਸੀਂ ਗੱਲਬਾਤ ਕਰੀਏ, ਸਾਨੂੰ ਸਾਰਿਆਂ ਨੂੰ ਪਤਾ ਕਿ ਜੇ ਅਸੀਂ ਪੰਜਾਬ ਦੀ ਅੱਜ ਗੱਲਬਾਤ ਕਰੀਏ, ਕਾਫੀ ਲੋਕੀ ਨੌਜਵਾਨੀ ਨੂੰ ਕਹਿੰਦੇ ਆ ਕਿ ਜਿਹੜੀ ਨੌਜਵਾਨੀ ਆ ਉਹ ਨਸ਼ੇ ਵਿੱਚ ਉਹ ਉਲਝ ਗਏ ਤੇ ਉੱਥੇ ਜਾਂ ਨੌਜਵਾਨੀ ਖਰਾਬ ਹੋ ਗਈ, ਕੋਈ ਉੱਥੇ ਰਹਿਣਾ ਨਹੀਂ ਚਾਹੁੰਦੇ। ਪਰ ਜੇ ਅਸੀਂ ਅੰਦੋਲਨ ਦੀ ਗੱਲਬਾਤ ਕਰੀਏ, ਇੱਥੇ ਮੈਂ ਜ਼ਰੂਰ ਕਹੂੰਗੀ ਕਿ ਵੱਡਿਆਂ ਤੋਂ ਲੈ ਕੇ ਛੋਟੇ ਤੱਕ ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਇਸ ਮੋਰਚੇ ਦੇ ਵਿੱਚ ਜੋਰ ਲਾ ਕੇ ਉਹਨਾਂ ਨੇ ਸਾਥ ਦਿੱਤਾ ਹੋਇਆ। ਸੋ ਜੇ ਅਸੀਂ ਕਾਨੂੰਨਾਂ ਦੀ ਗੱਲਬਾਤ ਕਰੀਏ, ਕਿਉਂਕਿ ਕਾਫੀ ਕੁਛ ਹੈਗਾ ਇਸ ਸ਼ੋਅ ਦੇ ਵਿੱਚ, ਕਾਫੀ ਵੱਖਰੀਆਂ ਚੀਜ਼ਾਂ ਹੈਗੀਆਂ ਆ ਜਿਸ ਤੇ ਅਸੀਂ ਗੱਲ ਕਰ ਸਕਦੇ ਆ। 3 ਜਿਹੜੇ ਕਾਨੂੰਨ ਆ, ਮੋਦੀ ਨੇ ਕਹਿ ਦਿੱਤਾ ਕਿ ਉਹਨਾਂ ਨੇ ਵਾਪਸ ਲੈ ਲੈਣੇ ਆ, ਪਰ ਹਜੇ ਤੱਕ ਜੇ ਅਸੀਂ ਗੱਲਬਾਤ ਕਰੀਏ ਬਿੱਲ ਦੇ ਵਿੱਚ ਨਹੀਂ ਉਹ ਚੇਂਜ ਹੋਇਆ। ਸੋ ਇਸ ਦੇ ਵਿੱਚ ਜੇ ਅਸੀਂ ਬਿੱਲ ਦੀ ਗੱਲਬਾਤ ਕਰੀਏ, ਇਹ ਖੁਸ਼ੀ ਦੀ ਗੱਲ ਆ, ਪੰਜਾਬ ਦੇ ਲੋਕ ਕਾਫੀ ਖੁਸ਼ ਸੀ ਇਸ ਚੀਜ਼ ਨੂੰ ਸੁਣ ਕੇ ਕਿ ਜਿਹੜੇ ਮੋਦੀ ਨੇ ਜਿਹੜੇ ਬਿੱਲ ਉਹਨੇ ਵਾਪਸ ਲੈ ਲੈਣੇ ਆ। ਪਰ ਹਜੇ ਵੀ ਮੇਰੇ ਖਿਆਲ ਨਾਲ ਜਿਹੜੇ ਲੋਕੀ ਬਾਹਰ ਰਹਿੰਦੇ ਆ, ਉਹਨਾਂ ਦੇ ਮਨਾਂ ਵਿੱਚ ਇਹ ਸਵਾਲ ਆ MSP ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? MSP ਜਿੱਦਾਂ ਇਸ ਕੰਟਰੀ ਵਿੱਚ ਅਸੀਂ ਮਿਨੀਮਮ ਵੇਜ ਕਹਿੰਦੇ ਆ, ਕੋਈ ਇੱਥੇ ਇਸ ਕੰਟਰੀ ਵਿੱਚ, ਅਮਰੀਕਾ ਵਿੱਚ, ਕੈਨੇਡਾ ਵਿੱਚ ਕੋਈ ਕੰਮ ਨਹੀਂ ਕਰਦੇ ਮਿਨੀਮਮ ਵੇਜ ਤੋਂ ਬਿਨਾ। ਫਿਰ ਅਸੀਂ ਇੱਦਾਂ ਇੰਡੀਅਨ ਤੇ ਫਾਰਮਰ ਜਿਹੜਾ ਵਰਕਰ ਵੀ ਹੈਗਾ ਆ, MSP ਜ਼ਰੂਰੀ ਆ। ਐਂਡ ਇਫ they don't give the MSP, this is very bad. MSP like ਇੰਨਾ ਚੰਗਾ ਵੀ ਨਹੀਂ, MSP ਬਹੁਤ ਲੋ ਹੋਇਆ। ਜੇ ਅਸੀਂ ਗੱਲ ਕਰੀਏ ਹੁਣ, ਜੇ ਮੋਦੀ ਸਰਕਾਰ ਨੇ ਕਹਿਤਾ ਕਿ ਉਹਨੇ ਜਿਹੜੇ ਬਿੱਲ ਵਾਪਸ ਲੈ ਲੈਣੇ ਆ, ਪਰ MSP ਵਿੱਚ ਕੋਈ ਚੇਂਜ ਨਹੀਂ ਹੋਵੇਗਾ, ਪਰ ਫਿਰ ਇਸ ਦਾ what's the point of that? Because ਗੱਲ ਤਾਂ ਇਹ ਨਿਕਲਣੀ ਹੈ ਕਿ ਜਿਹੜਾ ਪ੍ਰਾਈਸ ਹੈ ਉੱਥੇ ਦਾ ਉੱਥੇ ਰਹੂਗਾ। ਜਦੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਪਤਾ ਕਿ ਕਿਸਾਨ ਦੇ were committing suicide, ਦੇ ਕਾਫੀ ਫੈਮਲੀਜ਼ ਦੇ ਵਿੱਚ ਪ੍ਰੋਬਲਮ ਸੀ, ਫੈਮਲੀਜ਼ ਨੇ ਡੈਟ ਚੱਕੇ ਹੋਏ ਸੀ, ਪੈਸੇ ਚੱਕੇ ਹੋਏ ਸੀ ਬੈਂਕਾਂ ਤੋਂ, ਤੇ ਕਾਫੀ ਕੁਛ ਹੋ ਰਿਹਾ ਸੀ। ਲੋਕਾਂ ਨੂੰ ਆਪਣੀ ਜ਼ਮੀਨਾਂ ਵੇਚਣੀਆਂ ਪਈਆਂ, ਆਪਣੇ ਨਿਆਣਿਆਂ ਦੇ ਵਿਆਹ ਕਰਾਉਣ ਲਈ। ਕਾਫੀ ਆਪਾਂ ਕਹਿ ਸਕਦੇ ਪੰਜਾਬ ਦੇ ਹਾਲਾਤ ਪਹਿਲਾਂ ਤੋਂ ਹੀ ਖਰਾਬ ਸੀ। ਤੇ ਜਦੋਂ ਮੋਦੀ ਸਰਕਾਰ ਨੇ ਕਹਿਤਾ ਕਿ ਇਹਨਾਂ ਨੇ ਇਹ ਜਿਹੜੇ 3 ਕਾਨੂੰਨ ਆ ਉਹਨਾਂ ਨੇ ਲਾਗੂ ਕਰਨੇ ਹੀ ਕਰਨੇ ਆ, ਤੇ ਫਿਰ ਇਸੇ ਜੇ ਆਪਾਂ ਗੱਲਬਾਤ ਕਰੀਏ ਹੋਰ ਪਰੇਸ਼ਾਨੀ ਵਾਲੀ ਗੱਲ ਹੋ ਗਈ ਸੀ। ਪਰ ਹੁਣ ਉਹਨਾਂ ਨੇ ਕਹਿਤਾ ਕਿ ਉਹਨਾਂ ਨੇ ਜਿਹੜਾ ਬਿੱਲ ਆ ਉਹਨਾਂ ਨੇ ਵਾਪਸ ਲੈ ਲੈਣਾ ਆ, ਬਟ MSP ਦੀ ਮੇਰੇ ਖਿਆਲ ਨਾਲ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਕਿ ਉਹਨਾਂ ਨੇ ਚੇਂਜ ਕਰਨਾ ਆ। ਸੋ ਜ਼ਰੂਰ ਤੁਸੀਂ ਇਸ ਤੇ ਹੋਰ ਕੁਝ ਕਹਿਣਾ ਚਾਹੁੰਦੇ ਆ? ਹਾਂਜੀ, ਇਹ ਪਹਿਲੀ ਬਹੁਤ ਜ਼ਰੂਰੀ ਆ। ਸਾਰੇ ਜਿਹੜੇ ਯੂਨੀਅਨ ਆ ਕਹਿੰਦੇ ਆ ਅਸੀਂ ਜਾਣਾ ਨਹੀਂ ਜਦ ਤੱਕ ਇਸ ਇਸ਼ੂ ਜਿਹੜੀ MSP ਦੀ ਇਸ਼ੂ ਇਹ ਨਹੀਂ ਰਿਜ਼ੋਲਵ ਕਰਨੀ। ਫਿਰ ਉਹ ਇੱਕ ਵੈਰੀ ਬਿਗ ਡਿਮਾਂਡ ਆ ਯੂਨੀਅਨ ਦੇ, ਜਿਹੜੇ ਸਾਰੇ ਬੈਠੇ ਆ ਉਹ ਜਾਣ, they're not going to leave without this MSP. That's how important it is. It's one of the main farming bills. The other thing is one of the other farming bills was taking away a Kisan right to go to court. That's a human right. The fact that it took a year for them to repeal back. Don't call yourself a democracy. Kende a democracy a ek kida da democracy a if you're taking away a person's right to go to a court of law. That's very wrong as well. And what kind of world do we live in when we have people like the Prime Minister of India that cares more about the corporate billionaires like Ambani and Adani, then there are millions of people, that 1.4 billion people, half of them in India, adhe jehde bande rehndे आ India vich ਸਾਰੇ ਕਿਸਾਨ ਵਿੱਚ rely ਕਰਦੇ ਆ। That's 700 million people, 700 million people. That's a lot of suffering. I still don't think this is over. I think in 6 months' time, 1 year's time, they're going to try something else. Because if we talk about it, definitely. Because if we talk about it, all of a sudden they've said that they're going to take the bills back. This could be a political stunt. Perhaps it could be they've got something planned for the future. There's a lot to it, so of course time will only tell what the actual reality is. But here, if we go forward, ਅਸੀਂ ਗੱਲਬਾਤ ਕਰਦੇ ਆ ਜਿਹੜਾ ਖੁਲਾਸਾ, we were talking about ਖੁਲਾਸਾ। Actually ਅੱਜ ਦੇ ਮੀਡੀਆ ਦੀ ਜੇ ਆਪਾਂ ਗੱਲਬਾਤ ਕਰੀਏ, ਸਾਹਮਣੇ ਆਇਆ ਆ ਕਿ fake social media accounts created by a network to spread hate against Sikhs in the farmers protest. So actually
ਸਾਹਮਣੇ ਆਇਆ ਸੀ ਕਿ 80 ਅਕਾਊਂਟਸ ਦਾ ਪਤਾ ਲੱਗਿਆ ਇੱਕ ਰਿਪੋਰਟ ਤੋਂ ਕਿ ਉਹ ਕਿਸਾਨ ਅੰਦੋਲਨ ਦੇ ਵਿੱਚ ਸਿੱਖਾਂ ਦੇ ਖਿਲਾਫ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਇੱਕ ਨੈਟਵਰਕ ਬਣਿਆ ਹੋਇਆ ਸੀ ਜਿੱਥੇ ਇਹਨਾਂ ਦਾ ਇਹ ਏਮ ਸੀ ਕਿ ਉਹ ਚਾਹੁੰਦੇ ਸੀ ਕਿ ਲੋਕਾਂ ਨੂੰ ਇਹ ਲੱਗੇ ਕਿ ਸਿੱਖ ਕਿਸਾਨ ਅੰਦੋਲਨ ਨੂੰ ਆਪਣੇ ਕਿਸੇ ਏਜੰਡੇ ਲਈ ਵਰਤਦੇ ਆ। ਇਹ ਜਿਹੜੇ ਫੇਕ ਅਕਾਊਂਟਸ ਜਿਹੜੇ ਬਣੇ ਹੋਏ ਸੀ ਇਹਨਾਂ ਦਾ ਇਹੀ ਮਕਸਦ ਸੀ। ਤੇ UK ਬੇਸਡ ਸੈਂਟਰ ਫॉर ਇਨਫੋਰਮੇਸ਼ਨ ਵਿਜੀਲੈਂਸ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ ਜਿਨ੍ਹਾਂ ਨੇ ਇੱਕ ਰਿਸਰਚ ਕੰਡਕਟ ਕੀਤੀ ਸੀ ਤੇ ਇਹ ਗੱਲ ਦਾ ਪਤਾ ਲੱਗਿਆ ਕਿ 80 ਅਕਾਊਂਟਸ ਇਸ ਕੰਮ ਤੇ ਹੀ ਲੱਗੇ ਹੋਏ ਸੀ ਤੇ ਜਿਹੜੇ ਉਹ 80 ਅਕਾਊਂਟ ਸੀ ਉਹ ਇੱਕ ਨੈਟਵਰਕ ਚਲਾ ਰਿਹਾ ਸੀ ਤੇ ਜਿਹੜਾ ਉਹ ਨੈਟਵਰਕ ਸੀ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਨੈਟਵਰਕ ਨੂੰ ਕੌਣ ਚਲਾ ਰਿਹਾ ਸੀ। ਪਰ ਕਈ ਲੋਕਾਂ ਦਾ ਇਹ ਕਹਿਣਾ ਹੈ ਕਿ ਉਸ ਨੈਟਵਰਕ ਦੇ ਪਿੱਛੇ ਭਾਰਤ ਸਰਕਾਰ ਦਾ ਹੱਥ ਹੋ ਸਕਦਾ ਆ, ਪਰ ਹਜੇ ਇਸ ਤੇ ਕੋਈ ਆਪਾਂ ਕਹਿ ਸਕਦੇ ਕਲੈਰੀਫਿਕੇਸ਼ਨ ਨਹੀਂ ਹੋਈ। ਪਰ ਇਸ ਤੇ ਗੱਲਬਾਤ ਹੋ ਰਹੀ ਆ ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਕਿ ਜੇ ਕਿਸੇ ਨੇ ਇੱਕ ਨੈਟਵਰਕ ਬਣਾਇਆ ਹੋਇਆ ਆ ਕਿਸੇ ਪਾਰਟਿਕੂਲਰ ਕਮਿਊਨਿਟੀ ਤੇ ਟਾਰਗੇਟ ਕਰਨ ਲਈ ਤੇ ਜ਼ਰੂਰ ਇਸ ਤੇ ਮੇਰੇ ਖਿਆਲ ਨਾਲ ਕਾਫੀ ਆਪਾਂ ਕਹਿ ਸਕਦੇ ਸਖਤ ਕਾਰਵਾਈ ਹੋਣੀ ਚਾਹੀਦੀ ਤੇ ਇਸ ਦੇ ਵਿੱਚ ਪੁੱਛਗਿੱਛ ਹੋਣੀ ਚਾਹੀਦੀ ਕਿਉਂਕਿ ਜੇ ਅਸੀਂ ਇਸ ਗੱਲ ਨੂੰ ਛੱਡ ਦਈਏ ਇਹਦਾ ਇਹੀ ਮਤਲਬ ਆ ਕਿ ਇਹ ਜਿਹੜੀਆਂ ਚੀਜ਼ਾਂ ਫਿਰ ਹੋ ਸਕਦੀਆਂ ਕਿਉਂਕਿ ਇਹ ਜਿਹੜੇ ਅਕਾਊਂਟਸ ਜਿਹੜੇ ਇੰਨਾ ਬੋਲ ਰਹੇ ਆ ਜਾਂ ਕਹਿ ਰਹੇ ਆ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜਾਂ ਸਿੱਖਾਂ ਨੂੰ ਆਪਾਂ ਕਹਿ ਸਕਦੇ ਡੀਟੈਚ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿਸਾਨ ਅੰਦੋਲਨ ਤੋਂ, ਇਹਦਾ ਇਹੀ ਮਤਲਬ ਹੈ ਕਿ ਉਹ ਚਾਹੁੰਦੇ ਆ ਕਿ ਇੱਕ ਹੇਟ ਬਣਿਆ ਹੋਵੇ ਲੋਕਾਂ ਦੇ ਵਿੱਚ। ਸੋ ਇਸ ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਆ? ਬਹੁਤ ਸੋ ਅਸੀਂ ਹਰ ਹਫਤੇ ਥਰਸਡੇ ਨੂੰ ਅਸੀਂ ਕਲੱਬ ਹਾਊਸ ਦੇ ਫਾਰਮਰਸ ਪ੍ਰੋਟੈਸਟ ਦੇ ਬਾਰੇ ਅਸੀਂ ਡਿਸਕਸ਼ਨ ਬਹੁਤ ਕਰਦੇ ਹਾਂ। ਨਦੀਪ ਕੌਰ ਆਏ ਸੀ 2-3 ਵੀਕਸ ਅਗੋ, ਸੀਸ ਕੌਰ ਵੀ ਆਈ ਸੀ। ਜਿਹੜੇ ਟਰੋਲੀ ਟਾਈਮਸ ਆ ਉਹ ਵੀ ਆਉਂਦੇ ਆ ਹਰ ਹਫਤੇ ਸਾਨੂੰ ਅਪਡੇਟ ਦਿੰਦੇ ਆ। ਨਾ ਕਲੱਬ ਹਾਊਸ ਤੇ ਅਸੀਂ ਗਏ ਸੀ ਇੱਕ ਮੀਟਿੰਗ ਵਿੱਚ, ਇਹ ਲਖੀਮਪੁਰ ਦਾ ਇੰਸੀਡੈਂਟ ਤੋਂ ਬਾਅਦ ਵਿੱਚ ਸੀ ਤੇ ਉਹ ਸਾਰੇ ਕਿਸਾਨ ਮੋਰਚਾ ਡਿਸਕਸ਼ਨ ਕਰਦੇ ਸੀ। ਫਿਰ ਮੈਂ ਮਾਈਕ ਤੇ ਆਈ ਸੀ, ਮੈਂ ਕਹਿੰਦੀ ਲਖੀਮਪੁਰ ਜਿਹੜਾ ਇੰਸੀਡੈਂਟ ਸੀ ਇਹ ਬਹੁਤ ਟੈਰਰਿਜ਼ਮ ਦਾ ਇੰਸੀਡੈਂਟ ਸੀ ਜਿਹੜਾ ਇੰਡੀਅਨ ਗਵਰਨਮੈਂਟ ਕੀਤਾ ਸੀ ਤੇ ਉਹ ਇੱਕ ਲੜਕੀ ਸੀ ਉਸ ਕਲੱਬ ਹਾਊਸ ਵਿੱਚ, ਉਹਦਾ ਫੋਟੋ ਇਹਦੇ ਵਾਂਗ ਲੱਗਦਾ ਸੀ ਜਿਹੜੇ ਇਹ 80 ਅਕਾਊਂਟ ਆ। ਉਹ ਕਹਿੰਦੀ ਸੀ ਮੈਂ ਸਿੱਖ ਆ, ਮੈਂ UK ਵਿੱਚ ਰਹਿੰਦੀ ਆ ਤੇ ਉਹ ਕਹਿੰਦੀ ਸੀ ਇਹ ਜਿਹੜੇ ਸਾਰੇ ਕਿਸਾਨ ਆ ਇਹ ਜ਼ਿਆਦਾ ਪੰਜਾਬੀ ਆ ਜ਼ਿਆਦਾ ਸਿੱਖ ਆ, ਮੈਂ ਤਾਂ ਆਪ ਸਿੱਖ ਆ ਪਰ ਮੈਨੂੰ ਆ ਚੰਗਾ ਨਹੀਂ ਲੱਗਦਾ, ਮੈਨੂੰ ਏਦਾਂ ਲੱਗਦਾ ਸਾਰੇ ਖਾਲਿਸਤਾਨੀ ਟੈਰਰਿਸਟ ਵਾਂਗ ਲੱਗਦੇ ਆ। ਮੈਂ ਤਾਂ ਬਹੁਤ ਸ਼ੌਕ ਹੋ ਗਈ ਸੀ। ਕਹਿੰਦੀ ਆਪ ਸਿੱਖ ਆ, ਕਹਿੰਦੀ ਆਪ ਏਦਾਂ ਕਨੈਕਸ਼ਨ ਆ ਕਿਸਾਨ ਦੇ ਨਾਲ। ਮੈਨੂੰ ਬਹੁਤ ਏਦਾਂ ਓਬਵੀਅਸ ਲੱਗਦਾ ਸੀ ਫੇਕ ਬਹੁਤ ਏਦਾਂ ਦੇ ਕੰਮ ਤੇ ਜਦ ਤੁਸੀਂ ਟਵਿੱਟਰ ਨੂੰ ਜਾਂਦੇ ਸੀ, ਇੰਸਟਾਗ੍ਰਾਮ ਔਰ ਫੇਸਬੁੱਕ ਇੰਨਾ ਟ੍ਰੋਲਿੰਗ ਹੁੰਦਾ ਸੀ। ਜਿਹੜੇ ਸਾਡੇ ਇਵੈਂਟ ਜਿਹੜੇ ਹੁੰਦੇ ਸੀ ਸਾਨੂੰ ਇੰਨਾ ਟ੍ਰੋਲਿੰਗ ਮਿਲਦਾ ਹੁੰਦਾ ਸੀ। ਇਹ ਜਿਹੜਾ IT ਸੈੱਲ BJP ਦਾ ਆ ਸੱਚੀ ਇਹ ਮਸ਼ੀਨ ਆ, ਮਸ਼ੀਨ ਬਣਾਇਆ ਆ ਐਂਡ ਬਹੁਤ ਫੇਕ ਜੇ ਅਕਾਊਂਟ ਬਹੁਤ ਸਿੱਖ ਫੇਕ ਅਕਾਊਂਟ ਵੀ ਬਣਾਏ ਸੀ ਜਿਹੜੇ ਲੜਕੀ ਗੱਲ ਹੋ ਰਹੀ ਕਿਉਂਕਿ ਜਿਹੜੇ ਅਕਾਊਂਟ ਸੀ ਜਿਸ ਦੇ ਬਾਰੇ ਅਸੀਂ ਗੱਲਬਾਤ ਕਰ ਰਹੇ ਆ ਉਸ ਰਿਪੋਰਟ ਦੇ ਵਿੱਚ ਇਹ ਆਇਆ ਸਾਹਮਣੇ ਕਿ ਉਹ ਪੰਜਾਬੀ ਨੇਮਸ ਯੂਜ਼ ਕਰ ਰਹੇ ਸੀ ਤੇ ਜਿਹੜੇ ਪੰਜਾਬੀ ਗਾਇਕ ਜਾਂ ਜਿਹੜੇ ਐਕਟਰਸ ਹੈਗੇ ਆ ਉਹਨਾਂ ਦੇ ਇਮੇजेस ਯੂਜ਼ ਕਰਕੇ ਉਹ ਜਿਹੜੇ ਨਕਲੀ ਅਕਾਊਂਟ ਸੀ ਉਹ ਚਲਾ ਰਹੇ ਸੀ ਤੇ ਉਹ ਕਾਫੀ ਆਪਾਂ ਕਹਿ ਸਕਦੇ ਬੈਡ ਚੀਜ਼ਾਂ ਸਪਰੈਡ ਕਰ ਰਹੇ ਸੀ ਤੇ ਜਦੋਂ ਵੀ ਉਹਨਾਂ ਨੇ ਕੋਈ ਪੋਸਟ ਪਾਉਣਾ ਹੁੰਦਾ ਸੀ ਉਹਨਾਂ ਨੇ ਥੱਲੇ ਇਹੀ ਗੱਲ ਲਿਖਣਾ ਸੀ ਕਿ ਅਸੀਂ ਹੀ ਅਸਲ ਸਿੱਖ ਆ। ਸੋ ਜ਼ਰੂਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਤੁਸੀਂ ਅਸਲ ਸਿੱਖ ਆ ਤੇ ਜੇ ਤੁਸੀਂ ਇੱਦਾਂ ਦੇ ਅਕਾਊਂਟਸ ਫੇਕ ਅਕਾਊਂਟਸ ਯੂਜ਼ ਕਰ ਰਹੇ ਆ ਫਿਰ ਤੁਸੀਂ ਇੱਦਾਂ ਦੀਆਂ ਚੀਜ਼ਾਂ ਕਿਉਂ ਬੋਲ ਰਹੇ ਕਿ ਇੱਕ ਅਸਲ ਸਿੱਖ ਇੱਦਾਂ ਬੋਲੂਗਾ। ਸੋ ਜ਼ਰੂਰ ਜਿਹੜੀਆਂ ਇਹ ਚੀਜ਼ਾਂ ਆ ਸਾਨੂੰ ਕਮਿਊਨਿਟੀ ਦੇ ਬੀਇੰਗ ਅ ਕਮਿਊਨਿਟੀ ਸਾਨੂੰ ਅਵੇਅਰ ਹੋਣਾ ਪੈਣਾ ਹੈ ਕਿਉਂਕਿ ਇਹ ਜਿਹੜੀਆਂ ਚੀਜ਼ਾਂ ਸਾਨੂੰ ਅਫੈਕਟ ਕਰਨੀਆਂ ਆ ਤੇ ਥੀਸ ਥਿੰਗਸ ਹੌਲੀ ਦਿਸ ਵਿਲ ਸਪਰੈਡ ਹੈ ਬਿਟਵੀਨ ਆਲ ਦ ਕਮਿਊਨਿਟੀਜ਼। ਬਟ ਜ਼ਰੂਰ ਜਿਹੜਾ ਇਹ ਵੱਡਾ ਖੁਲਾਸਾ ਹੋਇਆ ਹੈ ਮੀਡੀਆ ਦੇ ਸਾਹਮਣੇ ਮੇਰੇ ਖਿਆਲ ਨਾਲ ਇਹ ਇੱਕ ਬਹੁਤ ਚੰਗੀ ਚੀਜ਼ ਆ ਕਿਉਂਕਿ ਇਸ ਤੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਅੱਜ ਦੇ ਟਾਈਮ ਵਿੱਚ ਕੀ ਹੋ ਰਿਹਾ ਹੈ ਕਿ ਅੱਜ ਦੇ ਟਾਈਮ ਵਿੱਚ ਵੀ ਇਹ ਜਿਹੜੇ ਨਕਲੀ ਅਕਾਊਂਟਸ ਜਿਹੜੇ ਕੋਸ਼ਿਸ਼ ਕਰ ਰਹੇ ਆ ਹੇਟ ਫੈਲਾਉਣ ਦੇ ਵਿੱਚ ਅਸੀਂ ਇਹਨਾਂ ਜਿਹੜੇ ਅਕਾਊਂਟਸ ਜਿਹੜੇ ਨਕਲੀ ਬਣੇ ਹੋਏ ਆ ਅਸੀਂ ਇਸ ਤੇ ਬਲੀਵ ਨਾ ਕਰੀਏ। ਸੋ ਜੇ ਅਸੀਂ ਅੱਗੇ ਵਧੀਏ ਸੋ ਜਿੱਦਾਂ ਅਸੀਂ ਗੱਲਬਾਤ ਕਰ ਰਹੇ ਸੀ ਸ਼ੁਰੂਆਤ ਦੇ ਵਿੱਚ ਕਿ ਇੰਡੀਅਨ ਹਾਈ ਕਮਿਸ਼ਨ ਦੇ ਬਾਅਦ 27 ਨਵੰਬਰ ਨੂੰ ਇੱਕ ਗੈਦਰਿੰਗ ਹੋਣ ਜਾ ਰਿਹਾ। ਸੋ ਇਸ ਦੀ ਜਿਹੜੀ ਇਨਫੋਰਮੇਸ਼ਨ ਆ ਜੋ ਰੀਜ਼ਨ ਕੀ ਆ ਕੌਣ ਆ ਕਿੱਥੇ ਆ ਸਾਰਾ ਕੁਝ ਕਿਰਨਜੀਤ ਕੌਰ ਸਾਨੂੰ ਦੱਸੋ ਕਿ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਕਿਰਨਜੀਤ ਕੌਰ ਤੁਸੀਂ ਸਾਨੂੰ ਦੱਸ ਸਕਦੇ ਆ ਕਿ ਇੰਡੀਅਨ ਹਾਈ ਕਮਿਸ਼ਨ ਦੇ ਬਾਅਦ ਕਿਉਂ ਤੁਸੀਂ ਕਰ ਰਹੇ ਹੋ ਇੱਕ ਇਕੱਠ? ਅਸੀਂ 1 ਸਾਲ ਦਾ ਅਸੀਂ ਮਨਾਉਣਾ ਆ
ਪਹਿਲੀ ਗੱਲ ਅਸੀਂ ਆ ਤਾਂ ਕਰਨੀ ਆ ਫਰਾਈਡੇ ਨੂੰ ਇੱਕ ਸਾਲ ਹੋਣਾ ਹੈ ਫਿਰ ਅਸੀਂ ਸ਼ਨੀਵਾਰ ਨੂੰ ਕਰਨੇ ਆ 27 ਨਵੰਬਰ ਇੰਡੀਅਨ ਹਾਈ ਕਮਿਸ਼ਨ ਦੇ ਮੋਹਰੇ ਲੰਡਨ 12 ਵਜੇ ਸ਼ੁਰੂ ਹੋਣਾ ਆ 4 ਵਜੇ ਅਸੀਂ ਖਤਮ ਕਰ ਲੈਣਾ ਅਸੀਂ ਕੀਰਤਨ ਵੀ ਕਰਨੀ ਆ ਅਸੀਂ ਸਪੀਚ ਵੀ ਕਰੂੰਗੇ ਸਿੱਖ ਫੈਡਰੇਸ਼ਨ ਦੇ ਨਾਲ ਤੇ ਬਹੁਤ ਅਸੀਂ ਮਸ਼ਹੂਰ ਸਪੀਕਰ ਅਸੀਂ ਲਿਆਏ ਆ ਤੇ ਅਸੀਂ ਵਾਹਿਗੁਰੂ ਸਿਮਰਨ ਦਾ ਕਰਨਾ ਹੈ ਅਸੀਂ ਥੋੜੀ ਜਿਹੀ ਇਹਦਾ ਬੇਨਤੀ ਵੀ ਕਰਨੀ ਆ ਵਾਹਿਗੁਰੂ ਜੀ ਦਾ ਥੈਂਕਸ ਵੀ ਬਹੁਤ ਕਹਿਣਾ ਹੈ ਧੰਨਵਾਦ ਵੀ ਕਹਿਣਾ ਪਰ ਅਸੀਂ ਬਹੁਤ ਆਨਰ ਵੀ ਕਰਨਾ ਹੈ ਜਿਹੜੇ 700 ਜਿਹੜੇ ਲਾਈਵਸ ਲੋਸਟ ਆ ਸਾਡੇ ਕਿਸਾਨ ਦੇ ਕਈ ਸੁਸਾਈਡ ਸੀ ਇਹ ਜਿਹੜੇ ਬੈਠੇ ਸੀ ਕਈ ਸਿਆਣੇ ਸੀ ਠੰਡ ਵਿੱਚ ਮਰ ਗਏ ਸੀ ਜਿਹੜੇ ਬਹੁਤ ਇਹਦਾ ਫਲੱਡਿੰਗ ਵੀ ਬਹੁਤ ਹੋਇਆ ਸੀ ਇਹਦਾ ਬੈਠੇ ਸੀ ਟੋਇਲਟ ਵੀ ਨਹੀਂ ਹੈਗੀ ਸੀ ਪਾਣੀ ਵੀ ਨਹੀਂ ਆਉਂਦਾ ਸੀ ਬਹੁਤ ਸਫਰਿੰਗ ਹੋਈ ਆ ਅਸੀਂ ਉਸ ਵਾਸਤੇ ਉਹਨੂੰ ਥੋੜ੍ਹਾ ਜਿਹਾ ਆਨਰ ਕਰਨਾ ਆ ਕੈਂਡਲ ਲਿਟ ਵਿਜਲ ਦੇ ਨਾਲ ਤੇ ਵਾਹਿਗੁਰੂ ਸਿਮਰਨ ਦੇ ਨਾਲ ਅਸੀਂ ਰਹਿਰਾਸ ਪਾਠ ਵੀ ਕਰਨੀ ਆ ਤੇ ਅਰਦਾਸ ਵੀ ਕਰਨੀ ਆ ਫਿਰ ਅਸੀਂ ਥੋੜ੍ਹਾ ਜਿਹਾ ਇੱਕ ਸਾਲ ਦਾ ਮਨਾਉਣਾ ਫਿਰ ਅਸੀਂ ਗੁਰੂ ਨਾਨਕ ਦੇਵ ਜੀ ਨੂੰ ਬਹੁਤ ਧੰਨਵਾਦੀ ਕਹਿਣੀ ਆ ਉਹਦੀ ਕਿਰਪਾ ਦੇ ਨਾਲ ਅਸੀਂ ਤਾਂ ਮਨਾਉਣੀ ਆ ਹਾਂਜੀ ਜੇ ਅਸੀਂ ਇਸ ਕਿਸਾਨ ਅੰਦੋਲਨ ਦੀ ਗੱਲ ਕਰੀਏ ਸਾਨੂੰ ਸਾਰਿਆਂ ਨੂੰ ਪਤਾ ਕਿ ਇਟਸ ਦ ਲਾਰਜੈਸਟ ਪ੍ਰੋਟੈਸਟ ਇਨ ਹਿਊਮਨ ਹਿਸਟਰੀ ਸੋ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਜੇ ਅਸੀਂ ਜਿੱਦਾਂ ਹੁਣ ਅਸੀਂ ਗੱਲਬਾਤ ਕਰ ਰਹੇ ਆ ਜਿਨ੍ਹਾਂ ਲੋਕਾਂ ਨੇ ਸ਼ਹੀਦੀ ਦਿੱਤੀ ਹੋਈ ਆ ਕਿਸਾਨ ਅੰਦੋਲਨ ਨੂੰ ਜੇ ਅਸੀਂ ਗੱਲ ਕਰੀਏ ਤਾਂ ਇਟਸ ਅ ਰੀਲੀ ਬਿਗ ਥਿੰਗ ਕਿ ਦੇ ਲੋਸਟ देयर ਲਾਈਵਸ ਇਹ ਜਿਹੜੀ ਚੀਜ਼ ਹੁਣ ਅਸੀਂ ਗਾਂ ਜਾ ਕੇ ਇਤਿਹਾਸ ਵਿੱਚ ਜਿੱਦਾਂ ਅਸੀਂ ਇਤਿਹਾਸ ਪੜ੍ਹਦੇ ਆ ਜਦੋਂ ਅਸੀਂ ਪੜ੍ਹਦੇ ਆ ਕਿ ਪਹਿਲਾਂ ਇੱਦਾਂ ਹੋਇਆ ਸੀ ਜਾਂ ਯੂ نو ਵਟਐਵਰ ਆਰ ਹਿਸਟਰੀ ਇਜ਼ ਤੇ ਅੱਗੇ ਜਾ ਕੇ ਜਦੋਂ ਅਸੀਂ ਫਿਊਚਰ ਜਨਰੇਸ਼ਨ ਨੂੰ ਦੱਸਣਾ ਆ ਬਿਕਾਜ਼ ਵੀਵ ਐਕਚੁਅਲੀ ਕਿਤੇ we've kind of lived through the time so ek bahut baddi cheez hai jo je ਅਸੀਂ ਗੱਲ ਕਰੀਏ and it's important to remember those that who have actually died because it's not easy leaving your family for so long sitting somewhere that's not even your home you know going through the sun winter cold rain different situations and you know and they've lost their life. It's a really big thing, especially to their families as well. In 2 shows before, I gave the news that there was actually a farmer when he heard that the 3, maybe you might have seen it on social media, when he heard that the bills they'd been taken back, he died. He was that happy that he suffered from a heart attack. So ਇਹ ਜਿਹੜੀਆਂ ਚੀਜ਼ਾਂ ਬਹੁਤ ਵੱਡੀਆਂ ਹੈ ਤੇ ਬਹੁਤ ਸੈਂਸਿਟਿਵ ਹੈ ਤੇ ਇਹ ਜਿਹੜੀਆਂ ਚੀਜ਼ਾਂ ਅਸੀਂ ਭੁੱਲ ਨਹੀਂ ਸਕਦੇ ਕਦੇ ਵੀ ਨਹੀਂ ਅਸੀਂ ਭੁੱਲ ਸਕਦੇ ਕਿਉਂਕਿ ਕਿਤੇ ਨਾ ਕਿਤੇ ਇਹ ਸਾਡੇ ਨਾਲ ਰਿਲੇਟਡ ਆ ਕਿਉਂਕਿ ਜੇ ਉਹਨਾਂ ਨੇ ਉਹ ਨਾ ਕੀਤਾ ਹੋਇਆ ਜਿਹੜੇ ਸਾਡੇ ਆਪਾਂ ਕਹਿ ਸਕਦੇ ਆਹ ਵਾਲੇ ਇੱਥੇ ਜਿਹੜੇ ਸਾਡੇ ਆਪਾਂ ਕਹਿ ਸਕਦੇ ਰਿਸ਼ਤੇਦਾਰ ਹੈਗੇ ਆ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕੋਈ ਵੀ ਹੋਵੇ ਪੰਜਾਬ ਦੇ ਵਿੱਚ ਉਹਨਾਂ they wouldn't be able to live the happiness that they're living right now so yeah would you like to say anything else about this so you're right shaheed they are shaheed and we have to honor them ਜਿਹੜੇ ਸਾਡੇ ਹਿਸਟਰੀ ਵਿੱਚ ਸਾਡੇ ਇਤਿਹਾਸ ਵਿੱਚ ਬਹੁਤ ਸ਼ਹੀਦ ਆ ਵੀ ਸਾਡੇ ਅੱਜ ਕੱਲ੍ਹ ਦਾ 2021 ਸ਼ਹੀਦ ਆ and when you look at the list 700 farmers how many are Sikh how many are Singhs and how many are Kaurs and the price we have paid as a Panth as a Qawm we need to honor it and we need to take it forward ਇਹ ਜਿਹੜੇ ਸਾਡੇ ਅਸੀਂ ਕਹਿੰਦੇ ਆ you know this is our duty ਸਾਡੇ ਗੁਰੂ ਦਾ ਕੰਮ ਆ this is seva now you go to Gurdwara you serve langar is good but this come doing the langar with the Garib in Delhi or the Garib here when you give to the homeless and you help peasants and workers that's real seva as well you're helping someone get their human right millions of people that were going to be so affected the fact that they would rather die then go back says it all ਬਹੁਤ ਵੱਡੀ ਚੀਜ਼ ਹੈ ਕਿਉਂਕਿ ਬਹੁਤ ਵੱਡੀ ਚੀਜ਼ ਹੈ this is the beauty ਇਹ ਸਾਡੀ ਜਿਹੜੀ ਆਪਾਂ ਕਹਿ ਸਕਦੇ ਕੌਮ ਦੀ ਖੂਬਸੂਰਤੀ ਇਹੀ ਆ ਕਿ ਅਸੀਂ ਕਦੇ ਵੀ ਪਿੱਛੇ ਨਹੀਂ ਹਟੂਗੇ ਸੋ can you just tell us ਜਿਹੜਾ ਪ੍ਰੋਟੈਸਟ ਜਿਹੜਾ ਗੈਦਰਿੰਗ ਹੋਣ ਜਾ ਰਿਹਾ ਇੰਡੀਅਨ ਹਾਈ ਕਮਿਸ਼ਨ ਦੇ ਬਾਹਰ ਉਹਦਾ ਟਾਈਮਿੰਗ ਤੁਸੀਂ ਦੱਸ ਸਕਦੇ ਆ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਆ ਤੇ ਉੱਥੇ ਕੀ ਹੋਵੇਗਾ ਸੋ what's going to be happening outside the Indian High Commission so 12 ਵਜੇ ਸ਼ੁਰੂ ਹੋਣਾ ਆ ਪਹਿਲਾਂ ਅਸੀਂ ਕੀਰਤਨ ਕਰਨਾ ਆ ਅਸੀਂ ਮਿਊਜ਼ਿਕ ਕਰੂਗੇ ਫਿਰ ਅਸੀਂ ਸਪੀਚ ਕਰੂਗੇ ਅਸੀਂ ਟੀਚਰ ਵਿਰਦੀ ਨੂੰ ਪੁੱਛਿਆ ਆ ਉਹ ਆਉਣ ਲੱਗਿਆ Sikh PI Sikh Press Association Basics of Sikhi Kirtanis ਮੈਂ ਵੀ ਸਤਾਰ ਵਜਾਉਂਦੀ ਆ ਤੇ ਮੈਂ ਵੀ ਥੋੜੀ ਜਿਹੀ ਵਾਹਿਗੁਰੂ ਸਿਮਰਨ ਕਰੂਗੀ ਸਾਡੀ ਸਪੀਚ Sikh Federation ਦਰਬਿੰਦਰ ਸਿੰਘ ਜੀਤ Uncle Ji will be coming so we've got lots of different speakers and then we'll do candlelit vigil so to remember all the shaheed and then we'll finish with Rera Sahib the Part and Ardas and all of us we just want to come together and just celebrate it but also remember it and basically say to everybody right next step
what are we going to do next? Yeah. Because we've got a lot of work to do now. We have to now take on this mighty fight, not just for Indian farmers, but for farmers in the world over. Because guess what? If this worked in India, they were going to roll it out for all farmers in the world. Yeah. It was a British think tank that came up with the 3 farming bills. British think tank banaya si these 3 farming bills. It was a British think tank. We can't forget they were going to roll it out. So we now have to see what are they doing next, how are we going Yeah. to protect them and look at human rights overall. ਸਾਰੇ ਨੌਜਵਾਨ ਜਿਹੜੇ ਕੈਨੇਡਾ ਵਿੱਚ ਰਹਿੰਦੇ ਆ, ਅਮਰੀਕਾ ਵਿੱਚ, UK ਵਿੱਚ, ਅਸੀਂ ਸਾਰੇ we've woken up. ਪਹਿਲਾਂ ਥੋੜੇ ਜਿਹੇ ਸਾਡਾ like youth ਥੋੜੇ ਜਿਹੇ ਸੁੱਤੇ ਸੀ. ਆਪਾਂ ਕਹਿ ਸਕਦੇ ਕਿਤੇ ਨਾ ਕਿਤੇ ਜਿਹੜੇ ਯੂਥ ਸੀ they were kind of disconnected Yeah. from what's going on in Punjab. No one really cared. Yeah. But ਹੁਣ ਜੇ ਅਸੀਂ ਕਿਸਾਨ ਅੰਦੋਲਨ ਦੀ ਗੱਲਬਾਤ ਕਰੀਏ, ਕਾਫੀ ਯੂਥ ਇਸ ਗੱਲ ਨੂੰ ਸੁਣ ਕੇ they've actually become quite connected. ਤੇ ਇਸ ਦੇ ਨਾਲ ਕਿਰਨਜੀਤ ਸਾਡੇ ਸ਼ੋਅ ਦੇ ਵਿੱਚ ਇੱਕ ਕਾਲ ਜੁੜ ਚੁੱਕਿਆ ਸੀ, ਅਸੀਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ, ਤੁਸੀਂ ਕਾਲ ਤੇ ਕਿੱਥੋਂ ਬੋਲ ਰਹੇ ਹੋ? ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਬਾਬੇ ਦਾ ਖਾਲਸਾ ਫਤਿਹ। ਅਸਲਾਮ ਵਾਲੇਕੁਮ। ਮੈਂ ਆਪਣਾ ਬੋਲਦਾ ਜੀ, ਮੇਰੇ ਬਾਹਰ ਦਾ ਸੁਣਾ ਦੇ ਸਰ, ਟੀਵੀ ਦੇ ਵਿੱਚ ਸੁਣਾ ਦੇਣਗੇ? ਹਾਂਜੀ ਹਾਂਜੀ, ਤੇ ਮੈਂ ਪੁੱਛਣਾ ਚਾਹਨਾ ਕਿ ਟੀਵੀ ਦੇ ਵੱਲੋਂ ਭੈਣਾਂ ਆਈਆਂ ਹੋਈਆਂ ਨੇ, ਮੈਂ ਗੱਲ ਕਰਨਾ ਚਾਹੁੰਦਾ ਲਹਿੰਦੇ ਪੰਜਾਬ ਤੇ ਖਾਲਿਸਤਾਨ ਦੇ ਬਾਰੇ ਦੇ ਵਿੱਚ। ਦੇਖੋ, ਪ੍ਰਾਈਮ ਮਿਨਿਸਟਰ ਖਾਲਿਸਤਾਨ ਵਾਲੇ ਜਿਹੜੇ ਲੀਡਰਾਂ ਨੇ ਤੇ ਇਮਰਾਨ ਖਾਨ ਜੀ ਨੇ ਕਰਤਾਰਪੁਰ ਦਾ ਬਾਰਡਰ ਪਿੱਛੇ 3 ਸਾਲਾਂ ਖੋਲ ਕੇ ਇਸ ਵਾਲਾ ਜਿਹੜਾ ਨਗਰ ਹੋਇਆ ਨਨਕਾਣਾ ਸਾਹਿਬ ਦੇ, ਇਸ ਵਾਰੀ ਜਿਹੜਾ ਕਰੋਨਾ ਦੀ ਤਰਫੋਂ ਨਹੀਂ ਹੋਇਆ ਗਿਆ ਤੇ ਅਸੀਂ ਟੀਵੀਆਂ ਦੇ ਵੇਖੇ ਗਿਆ। ਤੇ पाकिस्तान सरकार बहुत प्यार करती है इंडिया सरकार से, जो आते हैं ना यात्री कनाडा से और पूरी दुनिया से। ये पाकिस्तान सरकार वो है जो हर वेले वोट से जब भी ਤੁਸੀਂ ਦੁਬਾਰਾ ਫੋਨ ਜ਼ਰੂਰ ਲਾਇਓ। ਸੋ ਜਿੱਦਾਂ ਅਸੀਂ ਗੱਲਬਾਤ ਕਰ ਰਹੇ ਸੀ, ਸੌਰੀ ਹੈ ਨਾ, ਤੁਸੀਂ ਅੰਕਲ ਜੀ ਦੁਬਾਰਾ ਫੋਨ ਕਰੇ ਕਿਉਂਕਿ ਜਿਹੜੇ ਸਾਨੂੰ ਸਹੀ ਤਰ੍ਹਾਂ ਪਤਾ ਨਹੀਂ ਲੱਗਦਾ ਸੀ ਕਿ ਤੁਸੀਂ ਕਹਿਣ ਕੀ ਰਹੇ ਆ। ਸੋ ਜ਼ਰੂਰ ਤੁਸੀਂ ਪਲੀਜ਼ ਦੁਬਾਰਾ ਫੋਨ ਕਰਿਓ। ਤੇ ਜੇ ਤੁਹਾਡੇ ਕੋਲ ਵੀ ਕੋਈ ਸਵਾਲ ਹੈਗੇ ਆ ਇਕੱਠ ਨੂੰ ਲੈ ਕੇ, ਜਾਂ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਜਾਂ ਜੇ ਤੁਹਾਡੇ ਕੋਲ ਕੋਈ ਵੀ ਸਵਾਲ ਹੈਗੇ ਆ, ਜਦੋਂ ਅਸੀਂ ਗੱਲ ਕਰ ਰਹੇ ਸੀ ਜਿਹੜੇ ਫੇਕ ਅਕਾਊਂਟਸ ਆ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਬਣਾਏ ਗਏ ਸੀ ਸਿੱਖਾਂ ਦੇ ਖਿਲਾਫ, ਤਾਂ ਕਿ ਉਹ ਸਿੱਖਾਂ ਦੇ ਖਿਲਾਫ ਜਿਹੜਾ ਨਫ਼ਰਤ ਫੈਲਾਉਣ ਦੀ ਜਿਹੜੇ ਉਹ ਅਕਾਊਂਟਸ ਕੋਸ਼ਿਸ਼ ਕਰ ਰਹੇ ਸੀ, ਜੇ ਤੁਸੀਂ ਉਸ ਤੇ ਗੱਲਬਾਤ ਕਰਨਾ ਚਾਹੁੰਦੇ ਤੁਸੀਂ ਕਾਲ ਕਰ ਸਕਦੇ ਸਟੂਡੀਓ ਦੇ ਨੰਬਰ ਤੇ। ਸਟੂਡੀਓ ਦਾ ਨੰਬਰ ਹੈਗਾ 0121 289 5000। ਤੇ ਕਿਰਨਜੀਤ ਜਿੱਦਾਂ ਤੁਸੀਂ ਗੱਲਬਾਤ ਕਰ ਰਹੇ ਸੀ, ਸੋ ਮੈਂ ਚਾਹੁੰਦੀ ਸੀ ਕਿ ਤੁਸੀਂ ਕੰਟੀਨਿਊ ਕਰੋ ਕਿ ਤੁਸੀਂ ਜਿਹੜੀ ਗੱਲ ਕਰਦੇ ਸੀ। Yeah, so it's very important ਜਿਹੜੇ ਨੌਜਵਾਨ ਹੋ ਗਏ ਹੁਣ, youths ਜਿਹੜੇ ਸਾਡੇ they've woken up, ਉੱਠ ਗਏ ਹੁਣ, and we now need to focus on that, and ਸਾਡਾ ਯੂਥ ਹੈ ਨਾ ਪੋਲਿਟਿਕਸ ਵਿੱਚ ਹੋਣਾ ਚਾਹੀਦਾ ਆ। ਜਿਹੜੇ ਕਿਸਾਨ ਆ ਪੰਜਾਬ ਵਿੱਚ, ਮਹਾਰਾਸ਼ਟਰਾ, UP, ਗੁਜਰਾਤ, ਉੱਤਰਾਖੰਡ, they all now ਕਿਸਾਨ need to go into politics. Forget the union leaders, Rakesh ji, Takate ji, they're good, don't get me wrong, but they're politicians, or they're politically. We need kisans to go into politics, use education, help them. Get Kisans into politics. They will look after that. That's the next step now. And that's the next step here as well. We need more of the Sikh girls and boys to go into politics, because we have Preet Gill, she's brilliant. We have Tendesi in UK, but we need more. We need more Sikh youth now to use their education, and the Kisans in India need to go into politics themselves. Because then they'll vote for the right things. Because they know what's actually going on. So if we talk about these bills, no one knew that these bills were going through when they were passed. So this should be next step now, big next step. I think that's definitely something. ਜੇ ਅਸੀਂ ਆਪਣੀ ਕਮਿਊਨਿਟੀ ਦੀ ਗੱਲਬਾਤ ਕਰੀਏ, ਜੇ ਅਸੀਂ ਪੰਜਾਬ ਦੀ ਗੱਲਬਾਤ ਕਰਦੇ, ਸਾਨੂੰ ਕੋਸ਼ਿਸ਼ ਕਰਨਾ ਚਾਹੀਦਾ ਕਿ ਜਿਹੜੇ ਨੌਜਵਾਨ ਆ ਉਹਨਾਂ ਨੂੰ ਅਸੀਂ ਐਜੂਕੇਟ ਕਰੀਏ ਕਿ ਪੋਲਿਟਿਕਸ ਦੇ ਵਿੱਚ ਹੋ ਕੀ ਇੰਡੀਆ ਆ। ਸੋ ਈਵਨ ਇਫ ਯੂ ਟਾਕ ਅਬਾਊਟ ਹੇਅਰ, ਇਫ ਯੂ ਟਾਕ ਅਬਾਊਟ ਆਰ ਕਮਿਊਨਿਟੀ, ਦੇ ਸ਼ੁਡ ਨੋ ਅਬਾਊਟ ਵਾਟਸ ਗੋਇੰਗ ਔਨ ਇਨ ਪੋਲਿਟਿਕਸ, ਬਿਕਾਜ਼ ਇੱਦਾਂ ਦੀਆਂ ਕਾਫੀਆਂ ਚੀਜ਼ਾਂ ਹੈਗੀਆਂ ਆ ਜਿਸ ਦੇ ਬਾਰੇ ਸਾਨੂੰ ਨਹੀਂ ਪਤਾ। ਸੋ ਇਜ਼ ਦੇयर ਐਨੀਥਿੰਗ ਐਲਸ ਯੂ ਵੁੱਡ ਲਾਈਕ ਟੂ ਸੇ ਬਿਫੋਰ ਅਬਾਊਟ ਟੂ ਐਂਡ ਟੂ ਡੂ ਵਿਦ ਦ ਗੈਦਰਿੰਗ? Yeah, so it's Saturday, ਬੰਦ ਚੜ ਕੇ ਪਲੀਜ਼ ਸਾਨੂੰ ਸਪੋਰਟ ਕਰੋ, ਤੁਹਾਡੇ ਆਪਣੇ ਕਿਸਾਨ ਨੂੰ ਸਪੋਰਟ ਕਰੋ। ਇਹ ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਆ, ਸਾਨੂੰ ਇਹ ਬਹੁਤ ਜ਼ਰੂਰੀ ਆ। ਤੁਸੀਂ ਆਓ ਲੰਡਨ ਇੰਡੀਅਨ ਹਾਈ ਕਮਿਸ਼ਨ ਦੇ ਮੋਹਰੇ 12 ਵਜੇ ਸੈਟਰਡੇ ਨੂੰ ਸਾਡੇ ਨਾਲ ਸੈਲੀਬ੍ਰੇਟ ਕਰੋ ਤੇ ਸਾਡੇ ਨਾਲ ਬੰਦ ਚੜ ਕੇ ਸਪੋਰਟ ਕਰੋ ਜੀ। ਸਤਿ ਸ੍ਰੀ ਅਕਾਲ। ਹਾਂਜੀ, ਸੋ ਜੇ ਅਸੀਂ ਗੱਲਬਾਤ ਕਰੀਏ, ਸੋ ਜਿਹੜੇ ਕਿਰਨਜੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੀ ਕੀਮਤੀ ਸਮੇਂ ਤੋਂ ਕੱਢ ਕੇ ਸਟੂਡੀਓ ਦੇ ਵਿੱਚ ਪਹੁੰਚੇ ਸਾਨੂੰ ਸਾਰਿਆਂ ਨੂੰ ਜਾਣਕਾਰੀ ਦੇਣ ਲਈ। ਸੋ ਇੱਥੇ ਮੈਂ ਜ਼ਰੂਰ ਗੱਲਬਾਤ ਕਰਨਾ ਚਾਹੁੰਦੀ ਇੱਕ ਵਾਰੀ ਫਿਰ, ਜਿਹੜਾ ਗੈਦਰਿੰਗ ਹੋਣ ਜਾ ਰਿਹਾ ਹੈ ਇੰਡੀਅਨ ਹਾਈ ਕਮਿਸ਼ਨ ਦੇ ਬਾਹਰ,
ਇਸ ਸੈਟਰਡੇ ਹੋ ਰਿਹਾ ਹੈ 27 ਨਵੰਬਰ ਨੂੰ, ਤਾਂ ਕਿ ਜਿਹੜੇ ਕਿਸਾਨ ਜਿਨ੍ਹਾਂ ਦੀ ਜਿਹੜੀ ਕਿਸਾਨਾਂ ਦੀ ਜਿਹੜੀ ਜਿੱਤ ਹੋਈ ਆ ਉਸ ਦੀ ਖੁਸ਼ੀ ਵਿੱਚ, ਤੇ ਜਿਹੜੇ ਕਿਸਾਨ ਜਿਨ੍ਹਾਂ ਨੂੰ ਅਫਕੋਰਸ ਉਹਨਾਂ ਦੀ ਯਾਦ ਵਿੱਚ ਵੀ ਇੱਕ ਕੈਂਡਲ ਲਾਈਟ ਵਿਜਲ ਹੋ ਰਿਹਾ ਜਿੱਦਾਂ ਤੁਸੀਂ ਗੱਲ ਕਰ ਚੁੱਕੇ ਆ। ਤੇ ਇਸ ਪ੍ਰੋਗਰਾਮ 12 ਤੋਂ ਲੈ ਕੇ 4 ਵਜੇ ਤੱਕ ਹੋਵੇਗਾ, ਤੇ ਉਸ ਟਾਈਮ ਦੇ ਵਿੱਚ ਕੀਰਤਨ ਹੋਵੇਗਾ, ਸਪੀਚਸ ਹੋਵੇਗੇ, ਕੈਂਡਲ ਲਾਈਟ ਵੀ ਹੋਵੇਗਾ। ਸੋ ਜ਼ਰੂਰ ਤੁਸੀਂ, ਜੇ ਤੁਸੀਂ ਵੱਧ ਤੋਂ ਵੱਧ, ਜੇ ਤੁਸੀਂ ਨੇੜੇ ਰਹਿੰਦੇ ਆ, ਜੇ ਤੁਸੀਂ ਪਹੁੰਚ ਸਕਦੇ, ਜ਼ਰੂਰ ਤੁਸੀਂ ਪਹੁੰਚਿਓ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਸੁਣਿਆ। ਤੁਸੀਂ ਆਪਣੀ ਕੀਮਤੀ ਸਮੇਂ ਤੋਂ ਤੁਸੀਂ ਵੀ ਆਪਣਾ ਸਮਾਂ ਕੱਢ ਕੇ ਸਾਡੇ ਜਿਹੜਾ ਸ਼ੋਅ ਉਸ ਨੂੰ ਵੀ ਸੁਣਿਆ। ਸੋ ਜੇ ਅਸੀਂ ਗੱਲਬਾਤ ਕਰੀਏ, ਪਲੀਜ਼ ਤੁਸੀਂ ਵੱਧ ਤੋਂ ਵੱਧ ਕੇ ਸੈਟਰਡੇ ਨੂੰ ਪਹੁੰਚੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਸਾਡੇ ਦੋਨਾਂ ਵੱਲੋਂ ਤੁਹਾਡੇ ਸਾਰਿਆਂ ਲਈ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।